ਬਿਸਮਿਲ੍ਲਾਹਿਰਰਹਿਮਾਨਿਰਰਹੀਮ। अस्सलामु अलैकुम जी आया ਨੂੰ ਰੈਕਸ ਕਿਚਨ ਵਿੱਚ ਸਾਰੇ ਦੋਸਤਾਂ ਨੂੰ ਖੁਸ਼ ਆਮਦੀਦ। ਵੱਡੀ ਈਦ ਬਿਲਕੁਲ ਕਰੀਬ ਆ ਰਹੀ ਹੈ। ਇਸ ਬੱਕਰਿਆਂ ਵਾਲੀ ਈਦ 'ਤੇ ਅਸੀਂ ਮਟਨ ਦੀ ਖਾਸ ਡਿਸ਼ ਲੈ ਕੇ ਆਏ ਹਾਂ, ਈਦ ਸਪੈਸ਼ਲ ਮਟਨ। ਸਾਰੇ ਮਹਿਮਾਨ, ਸਾਰੇ ਭੈਣਾਂ ਭਾਈ ਇਸ ਮੌਕੇ 'ਤੇ ਇਕੱਠੇ ਹੋਏ ਹੁੰਦੇ ਆ ਅਤੇ ਇਸ ਖਾਸ ਮੌਕੇ 'ਤੇ ਡਿਸ਼ ਵੀ ਖਾਸ ਹੋਣੀ ਚਾਹੀਦੀ ਆ। ਮੈਂ ਇਸ ਮੌਕੇ ਵਾਸਤੇ ਤੁਹਾਨੂੰ ਮਟਨ ਬਣਾਉਣ ਦਾ ਤਰੀਕਾ ਦੱਸ ਰਿਹਾ। ਵੈਸੇ ਤਾਂ ਮਟਨ ਬਹੁਤ ਸਾਰੇ ਤਰੀਕਿਆਂ ਨਾਲ ਬਣਦਾ, ਸਾਰੇ ਤਰੀਕੇ ਅੱਛੇ ਹੁੰਦੇ ਆ, ਲੇਕਿਨ ਇਸ ਦਫਾ ਤੁਸੀਂ ਮੇਰੇ ਇਸ ਤਰੀਕੇ ਨਾਲ ਡਿਸ਼ ਬਣਾਓ, ਇਨਸ਼ਾ ਅੱਲਾ ਤੁਹਾਡੀਆਂ ਬੜੀਆਂ ਤਾਰੀਫਾਂ ਹੋਣਗੀਆਂ। ਅਗਰ ਤੁਹਾਡੀ ਤਾਰੀਫ ਹੋਏਗੀ ਤਾਂ ਥੋੜ੍ਹਾ ਜਿਹਾ ਇਸ ਵਿੱਚੋਂ ਮੈਨੂੰ ਵੀ ਲੱਭ ਜਾਏਗਾ। ਅਤੇ ਆਓ ਫਿਰ ਸ਼ੁਰੂ ਕਰੀਏ ਕਿ ਇਹ ਡਿਸ਼ ਕਿਸ ਤਰ੍ਹਾਂ ਬਣਾਉਣੀ ਹੈ। ਮੈਂ ਤਕਰੀਬਨ 3.5 ਕਿਲੋ ਬੱਕਰੇ ਦਾ ਗੋਸ਼ਤ ਲਿਆ। ਗੋਸ਼ਤ ਨੂੰ ਧੋ ਕੇ ਅੱਛੀ ਤਰ੍ਹਾਂ ਕੁੱਕਰ 'ਚ ਪਾ ਲਓ। ਦਰਮਿਆਨੇ ਸਾਈਜ਼ ਦੇ 6 ਪਿਆਜ਼ ਕੱਟ ਕੇ ਸ਼ਾਮਿਲ ਕਰ ਲਓ। ਕੁਝ 18-20 ਲਸਣ ਦੇ ਜਵੇ, 4 ਚਮਚ ਅਦਰਕ ਦਾ ਪੇਸਟ, 7-8 ਟਮਾਟਰ ਵੱਡੇ ਵੱਡੇ ਪੀਸ ਕੱਟ ਕੇ ਪਾ ਲਓ। 2-2.5 ਚਮਚ ਨਮਕ ਦੇ ਪਾ ਲਓ ਅਤੇ ਨਾਲ 3 ਗਲਾਸ ਪਾਣੀ ਦੇ ਪਾ ਕੇ ਅਤੇ ਕੁੱਕਰ ਨੂੰ ਬੰਦ ਕਰੋ। ਤਕਰੀਬਨ 20 ਮਿੰਟ ਤੁਸੀਂ ਇਹਨੂੰ ਪਕਾਉਣਾ ਹੈ। ਅਸੀਂ ਗੋਸ਼ਤ ਨੂੰ ਕੱਢ ਕੇ ਕੜਾਹੀ 'ਚ ਟਰਾਂਸਫਰ ਕਰ ਲੈਂਦੇ ਹਾਂ। ਸਭ ਤੋਂ ਪਹਿਲੇ ਤੁਸੀਂ ਟਮਾਟਰ ਦੇ ਛਿਲਕੇ ਜਿਹੜੇ ਆ ਇਸ ਤਰ੍ਹਾਂ ਸਾਰੇ ਅਲੱਗਾ ਕਰ ਲੈਣੇ ਆ। ਛਿਲਕੇ ਅੱਛੇ ਨਹੀਂ ਲੱਗਦੇ, ਛਿਲਕੇ ਗਲਦੇ ਵੀ ਨਹੀਂ, ਲਿਹਾਜ਼ਾ ਸਾਰੇ ਛਿਲਕੇ ਤੁਸੀਂ ਇਸ ਤਰ੍ਹਾਂ ਅਲੱਗਾ ਕਰ ਲਓ। ਅਸੀਂ ਇਹਦੇ ਵਿੱਚ ਆਇਲ ਨਹੀਂ ਪਾਵਾਂਗੇ ਕਿਉਂਕਿ ਘਿਓ ਦੇ ਨਾਲ ਬੜਾ ਅੱਛਾ ਟੇਸਟ ਬਣਦਾ। 1 ਕੱਪ ਘਿਓ ਦਾ ਪਾਵਾਂਗੇ, ਨਾਲ 1 ਚਮਚ ਹਲਦੀ ਦੀ, 1 ਚਮਚ ਸੁਰਖ ਮਿਰਚ ਪਾਊਡਰ ਦਾ ਅਤੇ 1 ਚਮਚ ਮਿਰਚ ਕੁੱਟੀ ਹੋਈ। ਇਹ ਚੀਜ਼ਾਂ ਪਾ ਕੇ ਅਸੀਂ ਹਿਲਾ ਕੇ ਅੱਛੀ ਤਰ੍ਹਾਂ ਮਿਕਸ ਕਰਕੇ ਅਤੇ ਢੱਕਣ ਦੇ ਕੇ ਇਹਨੂੰ ਪਕਾਉਣਾ ਸ਼ੁਰੂ ਕਰਾਂਗੇ। ਥੋੜ੍ਹੀ ਦੇਰ ਤੋਂ ਬਾਅਦ ਤੁਸੀਂ ਇਹਦੇ ਵਿੱਚ 1 ਚਮਚ ਜ਼ੀਰਾ ਪਾਊਡਰ ਪਾ ਲਓ, 2 ਚਮਚ ਧਨੀਆ ਪਾਊਡਰ, ਅੱਛੀ ਤਰ੍ਹਾਂ ਮਿਕਸ ਕਰ ਲਓ ਇਹਨਾਂ ਨੂੰ। ਹੁਣ ਤੁਸੀਂ ਇਸ ਸਟੇਜ 'ਤੇ ਆ ਕੇ ਇਹਦੇ 'ਚ ਨਮਕ ਮਿਰਚ ਵੀ ਚੈੱਕ ਕਰ ਲਓ। ਅਗਰ ਨਮਕ ਕਮ ਹੈਗਾ ਮਜ਼ੀਦ ਪਾ ਸਕਦੇ ਹੋ, ਮਿਰਚਾਂ ਕਮ ਹੈ ਮਜ਼ੀਦ ਪਾ ਸਕਦੇ ਹੋ। ਗੋਸ਼ਤ ਨੂੰ ਵੀ ਚੈੱਕ ਕਰ ਲਓ ਕਿ ਕਿੰਨਾ ਕੁ ਗਲ ਗਿਆ। ਅਗਰ ਕੁਝ ਜ਼ਿਆਦਾ ਕਸਰ ਬਾਕੀ ਹੈ ਤਾਂ ਫਿਰ ਤੁਸੀਂ ਹਲਕੀ ਅੱਗ 'ਤੇ ਇਹਨੂੰ ਜ਼ਰਾ ਜ਼ਿਆਦਾ ਮਿੰਟ ਪਕਾ ਲੈਣਾ। 4-5 ਮਿਰਚਾਂ ਬਰੀਕ ਕੱਟ ਕੇ ਸ਼ਾਮਿਲ ਕਰ ਦਿਆਂਗੇ। ਅਤੇ ਨਾਲ 1 ਚਮਚ ਕਾਲੀ ਮਿਰਚ ਪਾਊਡਰ ਦਾ ਅਤੇ 1 ਚਮਚ ਗਰਮ ਮਸਾਲੇ ਦਾ।
ਆਹਿਸਤਾ ਆਹਿਸਤਾ ਨੂੰ ਹਲਕੀ ਅੱਗ 'ਤੇ ਪਕਾਉਂਦੇ ਜਾਓ। ਹੁਣ ਅਸੀਂ ਇਹਦੇ ਵਿੱਚ 250 ਗ੍ਰਾਮ ਦਹੀਂ ਪਾਵਾਂਗੇ। ਦਹੀਂ ਜ਼ਿਆਦਾ ਖੱਟਾ ਨਾ ਹੋਵੇ। ਉਹਨੂੰ ਅੱਛੀ ਤਰ੍ਹਾਂ ਫੈਂਟ ਕੇ ਸਾਲਨ 'ਚ ਸ਼ਾਮਿਲ ਕਰ ਲਓ। ਦੋ ਚਮਚ ਲੈਮਨ ਜੂਸ ਦੇ ਪਾ ਲਓ। ਸਾਡਾ ਗੋਸ਼ਤ ਜਿਹੜਾ ਹੈ ਉਹ ਕਾਫੀ ਹੱਦ ਤੱਕ ਤਿਆਰ ਹੁੰਦਾ ਜਾਂਦਾ ਹੈ। ਆਖਰੀ ਮਰਲੇ 'ਚ ਹੁਣ ਅਸੀਂ ਇਹਦੇ ਵਿੱਚ 100 ਗ੍ਰਾਮ ਫਰੈਸ਼ ਕਰੀਮ ਪਾਵਾਂਗੇ। ਕਰੀਮ ਪਾਉਣ ਤੋਂ ਬਾਅਦ ਬਹੁਤ ਜ਼ਿਆਦਾ ਨਹੀਂ ਪਕਾਉਣਾ, ਕਰੀਮ ਬਿਲਕੁਲ ਐਂਡ 'ਤੇ ਪਾਉਣੀ ਹੈ। ਸਾਲਨ ਸਾਡਾ ਤਿਆਰ ਹੋ ਗਿਆ। ਥੋੜ੍ਹਾ ਜਿਹਾ ਹਰਾ ਧਨੀਆ ਇਹਦੇ ਉੱਤੇ ਗਾਰਨਿਸ਼ ਕਰ ਦਿਓ ਅਤੇ ਨਾਲੇ ਅਦਰਕ ਬਾਰੀਕ ਕੱਟ ਕੇ ਗਾਰਨਿਸ਼ ਕਰ ਦਿਓ। ਸਾਡੀ ਈਦ ਦੀ ਖਾਸ ਡਿਸ਼ ਜਿਹੜੀ ਹੈ ਉਹ ਤਿਆਰ ਹੋ ਗਈ। ਮੈਨੂੰ ਬੜੀ ਉਮੀਦ ਹੈ ਕਿ ਤੁਸੀਂ ਇਸ ਡਿਸ਼ ਨੂੰ ਬਣਾਓਗੇ ਅਤੇ ਬਹੁਤ ਹੀ ਮਜ਼ੇਦਾਰ ਡਿਸ਼ ਬਣੇਗੀ ਔਰ ਤੁਹਾਡੇ ਸਾਰੇ ਮਹਿਮਾਨ ਬਹੁਤ ਖੁਸ਼ ਹੋਣਗੇ ਔਰ ਬੜਾ ਮਜ਼ੇ ਲੈ ਕੇ ਖਾਣਗੇ ਅਤੇ ਤੁਹਾਡੀਆਂ ਤਾਰੀਫਾਂ ਵੀ ਕਰਨਗੇ। बहुत शुक्रिया। अस्सलाम वालेकुम।